ਸੱਜਣੋ ਤੇ ਮਿੱਤਰੋ, ਅੱਜ ਤੁਹਾਨੂੰ ਲੈ ਕੇ ਜਾ ਰਹੇ ਹਾਂ ਇੱਕ ਅਜਿਹੇ ਮੁਕਾਮ ਤੇ ਜਿਹੜਾ ਤਾਰੀਖ ਤੇ ਰੂਹਾਨੀਅਤ ਦੇ ਸੰਗਮ ਤੇ ਵਾਕਿਆ ਹੈ। ਤੁਹਾਨੂੰ ਵਿਖਾਣੀ ਹੈ ਅੱਜ ਇੱਕ ਸ਼ਾਨਦਾਰ ਇਮਾਰਤ ਜਿਹਦੇ ਬਾਰੇ ਬਹੁਤ ਘੱਟ ਲੋਕ ਜਾਣਦੇ ਨੇ। ਇੱਥੇ ਤੱਕ ਕਿ ਉਸ ਇਲਾਕੇ ਦੇ ਲੋਕਾਂ ਨੂੰ ਵੀ ਇਹਦੀ ਅਜ਼ਮਤ ਦਾ ਸਹੀ ਅੰਦਾਜ਼ਾ ਨਹੀਂ। ਸੱਜਣੋ, ਇਹ ਸਿਰਫ ਇੱਕ ਇਮਾਰਤ ਨਹੀਂ ਬਲਕਿ ਇੱਕ ਅਹਿਦ ਦੀ ਦਾਸਤਾਨ ਹੈ, ਜਿੱਥੇ ਸਿੱਖ ਮਤ ਦੇ ਬਾਨੀ ਬਾਬਾ ਗੁਰੂ ਨਾਨਕ ਦੇ ਵੱਡੇ ਪੁੱਤਰ ਸ੍ਰੀ ਚੰਦ ਜੀ ਤੇ ਉਦਾਸੀ ਫਿਰਕੇ ਦੇ ਅਜ਼ੀਮ ਸੂਫੀ ਬਜ਼ੁਰਗ ਭੂਮਨ ਸ਼ਾਹ ਦੀ ਰੂਹਾਨੀਅਤ ਦੇ ਨਕੂਸ਼ ਅੱਜ ਵੀ ਜਗਮਗਾ ਰਹੇ ਨੇ। ਦੀਪਾਲਪੁਰ ਦੇ ਲਾਗੇ ਹਵੇਲੀ ਲੱਖਾ ਵਿੱਚ ਵਾਕਿਆ ਹੈ ਇਹ ਤਾਰੀਖੀ ਡੇਰਾ ਭੂਮਨ ਸ਼ਾਹ। ਇਹਦੇ ਅੰਦਰ ਇੱਕ ਦੁਨੀਆ ਆਬਾਦ ਹੈ। ਆਓ ਇਸ ਖਾਮੋਸ਼ ਲੇਕਿਨ ਅਜ਼ੀਮੋ ਸ਼ਾਨ ਇਮਾਰਤ ਦੇ ਦਰੋ ਦੀਵਾਰ ਵਿੱਚ ਇੱਕ ਝਾਤੀ ਪਾਈਏ ਤਾਂ ਤਾਰੀਖ ਦੇ ਵਰਕਿਆਂ ਨੂੰ ਥਲ ਕੇ ਵੇਖੀਏ ਜਿਨ੍ਹਾਂ ਤੇ ਗੁਜ਼ਰੇ ਵੇਲੇ ਦੀ ਧੂੜ ਜੰਮ ਚੁੱਕੀ ਹੈ। ਸਫ਼ਰ ਦੇ ਦੌਰਾਨ ਤੁਹਾਡੇ ਨਾਲ ਕੁਝ ਦਿਲਚਸਪ ਤੇ ਮਜ਼ੇਦਾਰ ਮਾਮਲਾਤ ਤੇ ਵੀ ਗੱਲਬਾत ਹੋएगी। गुजारिश है कि इस वीडियो को आखिर तक देखा जाए। बिलाल, जब आप रिकॉर्डिंग से, जैसे हम लोग आपके साथ तो रिकॉर्डिंग पे होते हैं तो घर जाते हैं तो क्या ट्रीट करते हैं घर वाले आपके साथ? घर वाले यही कहते हैं कि ठीक है बच्चे जाओ रेस्ट करो। ठीक है, आंटी वालदा वगैरह? जी वालदा भी और बेगम भी यही कहती है कि रेस्ट कर लो, पूरा दिन से थके हुए आए हो घर पे। ठीक। शनावर, आपकी फैमिली कैसे ट्रीट करती है? यही है सर, अम्मी घर जाऊंगा तो वो अम्मी यही कहेंगी कि यार तुम थके हुए आए हो तो खाना शाना खाओ, फिर रेस्ट करो, फिर तुमने सुबह जाना है, दोबारा ऑफिस जाना है। तो यही नॉर्मली यही कहती है। यार मेरे साथ तो कहानी बिल्कुल उल्ट है। और मैं तो जब मैं ऑफिस से घर जाऊँ तो मैं बताता हूँ कि यार बहुत थका हुआ हूँ, अब मैं रिलैक्स करना चाहता हूँ। तो बच्चे मेरे कहते हैं कि भाई हमने तो आपको देखा है यूट्यूब पे और फेसबुक पे, आप तो सैर करते रहते हैं, आप तो सारा दिन सैर और तफरीह करते रहते हैं, आप इधर घूम रहे होते हैं उधर घूम रहे होते हैं, मैंने देख लिया है। तो मेरा बेटा कहता है कि मैंने देख लिया आपको, अब वो ये नहीं बहाना चलेगा, हमें भी बाहर लेके चलो। तो वो तो मुझे लेके बाहर जाने की तकाजे शुरू कर देते हैं कि आप सैरें कर रहे हैं, आप सैरें कर रहे हैं। ਬਈ ਬੱਚੇ ਠੀਕ ਕਹਿੰਦੇ ਨੇ, ਉਹਨਾਂ ਦੇ ਨਜ਼ਦੀਕ ਤੇ ਇੱਕ ਸੈਰ ਹੀ ਹੈ ਨਾ। ਹਰ ਸੈਰ ਇੱਕੋ ਜਿਹੀ ਨਹੀਂ ਹੁੰਦੀ। ਜਿਵੇਂ ਇਮਰਾਓ ਜਾਨ ਨੇ ਕਿਹਾ ਸੀ, किसको सुनाए हाले दिलेजार है अदा, आवारगी में हमने जमाने की सैर की। चलो ये तो एक हल्के फुल्के अंदाज च गल हो गई, लेकिन नाज़रीन साड़ियां ने वीडियोज़ का मकसद सिर्फ सैर व तफरीह नहीं बल्कि सरजमीन के अनमोल तारीखी सकाफती ते इलाकाई खजाने की खोज लाना है। असी चाहते कि तुहानू ये इमारतां हर जाविये तो दिखाइए ताकि तुसी इस खिते की तारीखी ते सकाफती गहराई नू महसूस कर सको। ਸਾਡੀਆਂ ਸਾਰੀਆਂ ਕੋਸ਼ਿਸ਼ਾਂ ਤੁਹਾਡੇ ਵਾਸਤੇ ਨੇ, ਉਹਨਾਂ ਭੈਣ ਭਾਈਆਂ ਵਾਸਤੇ ਜਿਹੜੇ ਰੋਜ਼ਮਰਾ ਦੀ ਮਸਰੂਫੀਆਤ ਪਰੋਂ ਘਰੋਂ ਨਿਕਲ ਨਹੀਂ ਸਕਦੇ ਲੇਕਿਨ ਇਸ ਵਿਰਸੇ ਨਾਲ ਜੁੜੇ ਰਹਿਣਾ ਚਾਹੁੰਦੇ ਨੇ। ਅਸੀਂ ਤੁਹਾਡੇ ਵਾਸਤੇ ਆਪਣੇ ਦਫ਼ਤਰ ਤੋਂ ਨਿਕਲ ਕੇ ਪਾਕਿਸਤਾਨ ਦੇ ਦੂਰ ਦਰਾਜ਼ ਇਲਾਕਿਆਂ ਦਾ ਸਫ਼ਰ ਕਰਨੇ ਆ ਤਾਂ ਕਿ ਤੁਹਾਡੇ ਤੱਕ ਮਾਲੂਮਾਤੀ ਤੇ ਦਿਲਕਸ਼ ਵੀਡੀਓਜ਼ ਪਹੁੰਚਾ ਸਕੀਏ। ਸਾਡੀ ਖਾਹਿਸ਼ ਹੈ ਕਿ ਇਹਨਾਂ ਵੀਡੀਓਜ਼ ਦੇ ਰਾਹੀਂ ਆਉਣ ਵਾਲੀ ਨਸਲ ਨੂੰ ਇਸ ਗੱਲ ਤੋਂ ਆਗਾਹ ਕਰੀਏ ਕਿ ਇਹ ਇੱਕ ਐਸੀ ਸਰਜ਼ਮੀਨ ਦੇ ਵਾਰਿਸ ਨੇ ਜਿਹਦੀ ਤਾਰੀਖ ਹਜ਼ਾਰਾਂ ਸਾਲ ਪੁਰਾਣੀ ਹੈ। ਸਾਡਾ ਸਫ਼ਰ ਜਾਰੀ ਉਸਾਰੀ ਹੈ। ਲਾਹੌਰ ਤੋਂ ਤਕਰੀਬਨ 170 ਕਿਲੋਮੀਟਰ ਦੂਰ ਅਸੀਂ ਆਪਣੀ ਮੰਜ਼ਿਲ ਤੱਕ ਪਹੁੰਚਣ ਵਾਸਤੇ ਰਿਨਾਲਾ ਖੁਰਦ, ਉਕਾੜਾ ਤੇ ਦੀਪਾਲਪੁਰ ਦੇ ਸਰਸਬਜ਼ ਇਲਾਕਿਆਂ ਵਿੱਚੋਂ ਲੰਘ ਰਹੇ ਹਾਂ। ਡੇਰਾ ਭੂਮਨ ਸ਼ਾਹ ਜਾਣ ਦਾ ਰਸਤਾ ਕੱਚੇ ਪੱਕੇ ਦਿਹਾਤਾਂ ਤੇ ਲਹਿ ਲਹਾਂਦੇ ਖੇਤਾਂ ਨਾਲ ਸਜਿਆ ਹੋਇਆ ਹੈ। ਬਈ ਸੱਚੀ ਗੱਲ ਹੈ ਕਿ ਦਿਹਾਤੀ ਜ਼ਿੰਦਗੀ ਦੀ ਸਾਦਗੀ ਤੇ ਖੂਬਸੂਰਤੀ ਦਿਲ ਨੂੰ ਛੂ ਲੈਂਦੀ ਹੈ। ਇਹ ਫਿਤਰਤ ਹੈ, ਸੱਚੀ ਫਿਤਰਤ ਜਿਹੜੀ ਤੁਹਾਨੂੰ ਨਜ਼ਰ ਆ ਰਹੀ ਹੈ। ਲਓ ਜੀ, ਅਸੀਂ ਪਹੁੰਚ ਗਏ ਡੇਰਾ ਭੂਮਨ ਸ਼ਾਹ, ਜਿਹਨੂੰ ਕਈ ਲੋਕ ਕਲਾ ਭੂਮਨ ਸ਼ਾਹ ਜਾਂ ਗੁਰਦੁਆਰਾ ਭੂਮਨ ਸ਼ਾਹ ਵੀ ਕਹਿੰਦੇ ਨੇ। ਇਹ ਡੇਰੇ ਦਾ ਦਾਖਲੀ ਰਸਤਾ ਹੈ। ਇਹ ਵੇਖੋ, ਦਾਖਲੀ ਦਰਵਾਜ਼ਾ ਹੀ ਇਹਦੀ ਸ਼ਾਨੋ ਸ਼ੌਕਤ ਦਾ ਮੂੰਹ ਬੋਲਦਾ ਸਬੂਤ ਹੈ। ਕਿੰਨਾ ਖੂਬਸੂਰਤ, ਅਜ਼ੀਮੋ ਸ਼ਾਨ। ਸ਼ਨਾਵਰ ਤੇ ਕੁਰੈਸ਼ੀ ਸਾਹਿਬ ਇਸ ਵਸੀਹ ਭੂਮਨ ਸ਼ਾਹ ਡੇਰੇ ਵਿੱਚ ਦਾਖਲ ਹੋ ਰਹੇ ਨੇ। ਇਹ ਸਾਹਮਣੇ ਵਾਲੀ ਇਮਾਰਤ ਵੀ ਇਸੇ ਡੇਰੇ ਦਾ ਹਿੱਸਾ ਹੈ। ਕਦੀ ਇਹ ਇਮਾਰਤ ਕਿੰਨੀ ਅਜ਼ੀਮੋ ਸ਼ਾਨ ਹੋਵੇਗੀ, ਹੁਣ ਇਹ ਵਕਤ ਦੇ ਹੱਥੋਂ ਬਸ ਖਸਤਾ ਹਾਲ ਕੰਧਾਂ ਦਾ ਇੱਕ ਮਜਮੂਆ ਰਹਿ ਗਿਆ ਹੈ। ਬਿਲਕੁਲ ਕਿਲੇ ਦੀ ਤਰ੍ਹਾਂ ਉੱਚੀਆਂ ਕੰਧਾਂ ਵਾਲੀ ਇਮਾਰਤ। ਹੁਣ ਇਸ ਪਾਸੇ ਸਾਡੀ ਟੀਮ ਭੂਮਨ ਸ਼ਾਹ ਡੇਰੇ ਵਿੱਚ ਦਾਖਲ ਹੋ ਰਹੀ ਹੈ।
ਸੱਜਣੋ, ਭੂਮਨ ਸ਼ਾਹ ਡੇਰਾ ਇੱਕ ਵੱਡਾ ਕੰਪਲੈਕਸ ਹੈ। ਇਹ ਕਿਲੇ ਤੇ ਗੁਰਦੁਆਰੇ ਦੀ ਤਰ੍ਹਾਂ ਬਣਿਆ ਹੋਇਆ ਹੈ। ਇੱਥੇ ਬਾਬਾ ਭੂਮਨ ਸ਼ਾਹ ਉਦਾਸੀ, ਬਾਬਾ ਲਾਲ ਚੰਦ ਤੇ ਬਾਬਾ ਦਰਸ਼ਨ ਦਾਸ ਜੀ ਦੀ ਸਮਾਧੀਆਂ ਦੇ ਆਸਾਰ ਨੇ। ਇੱਥੇ ਅਕੀਦਤਮੰਦਾਂ ਵਾਸਤੇ ਰਿਹਾਇਸ਼ੀ ਕਮਰੇ ਤੇ ਇੱਕ ਵੱਡਾ ਹਾਲ ਹੈ। ਕਿਹਾ ਜਾਂਦਾ ਹੈ ਕਿ ਇਹ ਹਾਲ ਕਦੀ ਇਬਾਦਤ ਵਾਸਤੇ ਇਸਤੇਮਾਲ ਹੁੰਦਾ ਸੀ। ਸੱਜਣੋ, ਇਹ ਕੰਪਲੈਕਸ ਸਿੱਖ ਮਤ ਦੇ ਇੱਕ ਫਿਰਕੇ ਉਦਾਸੀ ਫਿਰਕੇ ਨਾਲ ਮਨਸੂਬ ਹੈ। ਉਦਾਸੀ ਸੰਸਕ੍ਰਿਤ ਦੇ ਲਫ਼ਜ਼ ਉਦਾਸ ਤੋਂ ਨਿਕਲਿਆ ਹੈ, ਜਿਹਦੇ ਮਾਇਨੇ ਨੇ ਅਲੱਗ ਥਲੱਗ, ਯਾਨੀ ਦੁਨੀਆ ਤੋਂ ਅਲੱਗ ਥਲੱਗ ਤੇ ਵੱਖ ਰਹਿਣਾ। ਰਵਾਇਤ ਦੇ ਮੁਤਾਬਕ ਸਿੱਖ ਮਤ ਦੇ ਬਾਨੀ ਬਾਬਾ ਗੁਰੂ ਨਾਨਕ ਜੀ ਦੇ ਪੁੱਤਰ ਬਾਬਾ ਸ੍ਰੀ ਚੰਦ ਜੀ ਨੇ ਰਹਿਬਾਨੀਅਤ ਤੇ ਦੁਨੀਆ ਤੋਂ ਕਤਾ ਤਲਕੀ ਦੀ ਰਾਹ ਅਖਤਿਆਰ ਕੀਤੀ ਤੇ ਇੱਥੋਂ ਹੀ ਸਿੱਖ ਮਤ ਦੇ ਇਸ ਫਿਰਕੇ ਉਦਾਸੀ ਫਿਰਕੇ ਦਾ ਆਗਾਜ਼ ਹੋਇਆ। ਉਦਾਸੀ ਫਿਰਕੇ ਨੇ ਬਹੁਤ ਘੱਟ ਵੇਲੇ 'ਚ ਆਪਣੀ ਵੱਖਰੀ ਪਛਾਣ ਬਣਾਉਣੀ ਸ਼ੁਰੂ ਕਰ ਦਿੱਤੀ ਤੇ ਮਹਾਰਾਜਾ ਰਣਜੀਤ ਸਿੰਘ ਦੇ ਜ਼ਮਾਨੇ ਤੱਕ ਇਸ ਫਿਰਕੇ ਨੇ ਸਿੱਖਾਂ ਤੋਂ ਇਲਾਵਾ ਬੜੀ ਤਾਦਾਦ ਵਿੱਚ ਹੋਰ ਲੋਕਾਂ ਨੂੰ ਵੀ ਆਪਣਾ ਗਰਬੀਦਾ ਬਣਾ ਲਿਆ। ਲੇਕਿਨ ਸਿੱਖ ਮਤ ਦੇ ਬੁਨਿਆਦੀ ਕਾਇਦ ਦੀ ਖਿਲਾਫ ਵਰਜ਼ੀ ਕਰਨ ਪਰੋਂ ਇਹਨੂੰ 20ਵੀਂ ਸਦੀ ਦੇ ਸ਼ੁਰੂ ਵਿੱਚ ਸਿੱਖ ਮਤ ਤੋਂ ਖਾਰਿਜ ਕਰ ਦਿੱਤਾ ਗਿਆ। ਉਦਾਸੀ ਫਿਰਕੇ ਦੇ ਬਾਨੀ ਬਾਬਾ ਸ੍ਰੀ ਚੰਦ ਜੀ ਦੇ ਮਗਰੋਂ ਜਿਨ੍ਹਾਂ ਨੂੰ ਸਭ ਤੋਂ ਜ਼ਿਆਦਾ ਸ਼ੋਹਰਤ ਮਿਲੀ ਉਹ ਸਨ ਬਾਬਾ ਭੂਮਨ ਸ਼ਾਹ। ਬਾਬਾ ਭੂਮਨ ਸ਼ਾਹ 16ਵੀਂ ਸਦੀ ਦੇ ਆਖਰ ਵਿੱਚ ਜਵਾਲਪੁਰ ਦੇ ਲਾਗੇ ਬਹਲੋਲਪੁਰ ਪਿੰਡ ਵਿੱਚ ਪੈਦਾ ਹੋਏ। ਉਹਨਾਂ ਦਾ ਪੈਦਾਇਸ਼ੀ ਨਾਮ ਭੂਮੀਆ ਹਾਸਾ ਸੀ। 13 ਸਾਲ ਦੀ ਉਮਰ ਵਿੱਚ ਉਹਨਾਂ ਨੇ ਪਾਕਪਤਨ ਵਿੱਚ ਪ੍ਰੀਤਮ ਦਾਸ ਕੋਲੋਂ ਰੂਹਾਨੀ ਫੈਜ਼ ਪਾਇਆ। ਫਿਰ ਉਹ ਦੀਪਾਲਪੁਰ ਦੇ ਇਸ ਮੌਜੂਦਾ ਇਲਾਕੇ ਕੁਤਬਕੋਟ ਦੇ ਜੰਗਲ ਵਿੱਚ ਰਹਿਣ ਲੱਗ ਪਏ। ਉਸ ਵੇਲੇ ਕੁਤਬਕੋਟ ਦੀ ਜ਼ਮੀਨ ਲੱਖਾ ਵੱਟੂ ਨਾਮੀ ਇੱਕ ਜਗੀਰਦਾਰ ਦੀ ਮਲਕੀਅਤ ਸੀ। ਆਖਿਆ ਜਾਂਦਾ ਹੈ ਕਿ ਲੱਖਾ ਵੱਟੂ ਨੂੰ ਕਿਸੇ ਮਸਲੇ ਵਿੱਚ ਕੈਦ ਹੋ ਗਈ ਤੇ ਉਹਦੀ ਮਾਂ ਨੇ ਆਪਣੇ ਪੁੱਤਰ ਦੀ ਰਿਹਾਈ ਵਾਸਤੇ ਬਾਬਾ ਭੂਮਨ ਸ਼ਾਹ ਕੋਲੋਂ ਦੁਆ ਕਰਵਾਈ। ਲੱਖਾ ਵੱਟੂ ਜਗੀਰਦਾਰ ਕੁਛ ਹੀ ਅਰਸੇ ਬਾਅਦ ਬਾਸਾਨੀ ਰਹਾ ਹੋ ਗਿਆ ਤੇ ਉਹਨੇ ਬਾਬਾ ਭੂਮਨ ਸ਼ਾਹ ਦੀ ਸ਼ਖਸੀਅਤ ਤੋਂ ਮੁਤਾਸਰ ਹੋ ਕੇ 5400 ਏਕੜ ਜ਼ਮੀਨ ਉਹਨਾਂ ਨੂੰ ਤੋਹਫੇ ਵਿੱਚ ਦੇ ਦਿੱਤੀ। ਬਾਬਾ ਭੂਮਨ ਸ਼ਾਹ ਜੀ ਨੇ ਇਸ ਜ਼ਮੀਨ ਤੇ ਆਪਣਾ ਡੇਰਾ ਕਾਇਮ ਕਰ ਲਿਆ। ਉਹਨਾਂ ਨੇ ਲੋਕਾਂ ਨੂੰ ਇਲਮ ਤੇ ਫਲਸਫਾ ਵੀ ਸਿਖਾਉਣਾ ਸ਼ੁਰੂ ਕੀਤਾ ਤੇ ਉਹ ਛੇਤੀ ਸਿਰਫ ਸਿੱਖ ਮਜ਼ਹਬ ਹੀ ਨਹੀਂ ਬਲਕਿ ਹੋਰ ਮਜ਼ਹਬ ਦੇ ਲੋਕਾਂ ਦੇ ਨਜ਼ਦੀਕ ਵੀ ਇੱਕ ਰੂਹਾਨੀ ਪੇਸ਼ਵਾ ਦੇ ਤੌਰ ਤੇ ਜਾਣੇ ਗਏ ਤੇ ਇਦਾਂ ਆਹਿਸਤਾ ਕੁਤਬਕੋਟ ਦਾ ਇਲਾਕਾ ਭੂਮਨ ਸ਼ਾਹ ਦੇ ਨਾਂ ਤੋਂ ਮਸ਼ਹੂਰ ਹੋ ਗਿਆ। ਭੂਮਨ ਸ਼ਾਹ ਨੇ ਇੱਥੇ ਮੁਸਾਫਰਾਂ ਤੇ ਅਕੀਦਤਮੰਦਾਂ ਵਾਸਤੇ ਰਿਹਾਇਸ਼ ਤੇ ਲੰਗਰਖਾਨੇ ਕਾਇਮ ਕੀਤੇ। ਕਿਹਾ ਜਾਂਦਾ ਹੈ ਕਿ ਲੰਗਰ ਵਰਤਾਉਣ ਦੇ ਦੌਰਾਨ ਕਿਸੇ ਕੋਲੋਂ ਉਹਦਾ ਮਜ਼ਹਬ ਨਹੀਂ ਸੀ ਪੁੱਛਿਆ ਜਾਂਦਾ। ਵਕਤ ਲੰਘਣ ਦੇ ਨਾਲ ਮੁਸਾਫਰਾਂ ਵਾਸਤੇ ਤਿਆਰ ਕੀਤੀ ਗਈ ਰਿਹਾਇਸ਼ ਤੇ ਮੁਸਾਫਰਖਾਨੇ ਦੇ ਆਲੇ ਦੁਆਲੇ 4 ਦੀਵਾਰੀ ਬਣਾ ਦਿੱਤੀ ਗਈ, ਜਿਨੇ ਆਹਿਸਤਾ ਕਿਲੇ ਦੀ ਸ਼ਕਲ ਇਖਤਿਆਰ ਕਰ ਲਈ। ਛੱਡਣੋ, ਜਿਵੇਂ ਤੁਹਾਨੂੰ ਪਹਿਲੇ ਦੱਸਿਆ ਹੈ ਕਿ ਇਹ ਥਾਂ ਸਿੱਖ ਮਤ ਦੇ ਇੱਕ ਫਿਰਕਾ ਉਦਾਸੀ ਤੋਂ ਮੁਨਸਲਿਕ ਅਕੀਦਤਮੰਦਾਂ ਦੀ ਮਜ਼ਹਬੀ ਇਬਾਦਤਗਾਹ ਹੈ। ਉਦਾਸੀ ਇੱਕ ਅਜਿਹਾ ਫਿਰਕਾ ਹੈ ਜਿਹੜਾ ਸਿੱਖ ਮਤ ਦੇ ਗੁਰੂਆਂ ਦੇ ਨਾਲ ਹਿੰਦੂਆਂ ਦੇ 5 ਦੇਵਤਾ ਸ਼ਿਵਾ, ਵਿਸ਼ਨੂੰ, ਗਣੇਸ਼, ਦੁਰਗਾ ਤੇ ਸੂਰਯ ਦੀ ਵੀ ਪੂਜਾ ਕਰਦਾ ਹੈ। ਇਸੇ ਪਾਰੋਂ ਸਿੱਖ ਮਤ ਦੇ ਮੰਨਣ ਵਾਲੇ ਇਹਨਾਂ ਨੂੰ ਸਿੱਖ ਮਜ਼ਹਬ ਦਾ ਹਿੱਸਾ ਨਹੀਂ ਸਮਝਦੇ। 20ਵੀਂ ਸਦੀ ਦੇ ਸ਼ੁਰੂ ਵਿੱਚ ਸਿੱਖ ਗੁਰੂਆਂ ਨੇ ਉਦਾਸੀ ਮਹਾਨਤਾਂ ਨੂੰ ਆਪਣੇ ਗੁਰਦੁਆਰਾ ਚੋਂ ਬਾਹਰ ਕੱਢ ਦਿੱਤਾ ਤੇ 1925 ਦੇ ਸਿੱਖ ਗੁਰਦੁਆਰਾ ਰਿਫਾਰਮਸ ਐਕਟ ਦੇ ਤਹਿਤ ਉਦਾਸੀ, ਨਾਨਕਪੰਥੀ ਤੇ ਸੰਤਾਨੀ ਸਿੱਖਾਂ ਨੂੰ ਸਿੱਖ ਖਾਲਸਾ ਦੀ ਤਾਰੀਫ ਤੋਂ ਬਾਹਰ ਕਰ ਦਿੱਤਾ ਗਿਆ। 17ਵੀਂ ਸਦੀ ਵਿੱਚ ਬਾਬਾ ਭੂਮਨ ਸ਼ਾਹ ਦੀ ਵਫਾਤ ਤੋਂ ਬਾਅਦ ਬਾਬਾ ਨਿਰਮਲ ਚੰਦ ਜੀ ਇਸ ਡੇਰੇ ਤੇ ਗੱਦੀ ਨਸ਼ੀਨ ਮੁਕਰਰ ਹੋਏ। ਫਿਰ 1947 ਵਿੱਚ ਵੰਡ ਤੋਂ ਬਾਅਦ ਭੂਮਨ ਸ਼ਾਹ ਦੇ ਡੇਰੇ ਦੇ ਮੁੱਖ ਸੇਵਾਦਾਰ ਮਹਾਨਤ ਗਿਰਧਾਰੀ ਦਾਸ ਹਿੰਦੁਸਤਾਨ ਦੇ ਇਲਾਕੇ ਹਰਿਆਣਾ ਵਿੱਚ ਹਿਜਰਤ ਕਰ ਗਏ ਤੇ ਉੱਥੇ ਜਾ ਕੇ ਭੂਮਨ ਸ਼ਾਹ ਦਾ ਡੇਰਾ ਬਣਾ ਲਿਆ। ਇਸ ਦੌਰਾਨ ਇਸ ਸਰਹੱਦ ਪਾਰ ਕਰਕੇ ਆਉਣ ਵਾਲੇ ਮਹਾਜਰੀਨ ਨੂੰ ਭੂਮਨ ਸ਼ਾਹ ਕੰਪਲੈਕਸ ਵਿੱਚ ਮੌਜੂਦ ਰਿਹਾਇਸ਼ਗਾਹਾਂ ਵਿੱਚ ਪਨਾਹ ਮਿਲੀ ਤੇ ਅੱਜ ਤੱਕ ਉਹੀ ਲੋਕ ਇੱਥੇ ਆਬਾਦ ਨੇ। ਤੁਸੀਂ ਵੇਖ ਰਹੇ ਹੋ ਕਿ ਭੂਮਨ ਸ਼ਾਹ ਡੇਰਾ ਦੀ ਤਾਮੀਰ ਨਹਾਇਤ ਸ਼ਾਨਦਾਰ ਅੰਦਾਜ਼ ਵਿੱਚ ਕੀਤੀ ਗਈ ਹੈ। ਆਖਿਆ ਜਾਂਦਾ ਹੈ ਕਿ ਕੰਪਲੈਕਸ ਵੱਡੀ ਤਾਦਾਦ ਵਿੱਚ ਉਦਾਸੀ ਫਿਰਕੇ ਦੇ ਲੋਕਾਂ ਤੇ ਅਕੀਦਤਮੰਦਾਂ ਤੋਂ ਇਲਾਵਾ ਆਮ ਮੁਸਾਫਰਾਂ ਵਾਸਤੇ ਵੀ ਇੱਕ ਆਰਾਮ ਦੀ ਜਗ੍ਹਾ ਸੀ। ਇਹ ਸਮਝ ਲਓ ਕਿ ਭੂਮਨ ਸ਼ਾਹ ਦਾ ਡੇਰਾ ਇਬਾਦਤ ਤੋਂ ਇਲਾਵਾ ਤਾਲੀਮ ਤੇ ਤਦਰੀਸ, ਮੁਸਾਫਰਾਂ ਦੀ ਰਿਹਾਇਸ਼, ਕਮਿਊਨਿਟੀ ਸੈਂਟਰ ਤੇ ਲੰਗਰਖਾਨੇ ਦੇ ਤੌਰ ਤੇ ਇਸਤੇਮਾਲ ਹੁੰਦਾ ਸੀ। ਇਸ ਇਮਾਰਤ ਦੀ ਤਾਮੀਰ ਵਿੱਚ ਮੁਨਫਰਦ ਡਿਜ਼ਾਈਨਾਂ ਦੇ ਨਾਲ ਵਾਲ ਪੇਂਟਿੰਗ ਬਹੁਤ ਮਹਾਰਤ ਨਾਲ ਬਣਾਈਆਂ ਗਈਆਂ ਨੇ। ਵਾਲ ਪੇਂਟਿੰਗਸ ਦੇ ਜ਼ਰੀਏ ਪੰਜਾਬ ਦੇ ਕਲਚਰ, ਲੋਕ ਦਾਸਤਾਨਾਂ, ਮਜ਼ਹਬੀ ਅਲਾਮਤਾਂ ਤੇ ਮਜ਼ਹਬੀ ਹਵਾਲਿਆਂ ਨੂੰ ਤਸਵੀਰੀ ਸ਼ਕਲ ਵਿੱਚ ਪੇਸ਼ ਕੀਤਾ ਗਿਆ ਹੈ। ਭੂਮਨ ਸ਼ਾਹ ਡੇਰੇ ਦੀ ਇਸ ਇਮਾਰਤ ਵਿੱਚ ਕਦੀ ਬੜੀ ਗਹਿਮਾ ਗਹਿਮੀ ਸੀ। ਜ਼ਿੰਦਗੀ ਦਾ ਅਹਿਸਾਸ ਹੁੰਦਾ ਸੀ। ਹਰ ਤਰਫ ਰੌਣਕ। ਇੱਥੇ ਅਕੀਦਤਮੰਦ ਆਪਣੀ ਰੂਹ ਦੀ ਪਿਆਸ ਬੁਝਾਉਣ ਆਉਂਦੇ ਸਨ।
ਮੁਸਾਫਰਾਂ ਦੇ ਕਾਫਲੇ ਥੱਕੇ ਹਾਰੇ ਇਹਦੀ ਛਾਂ ਵਿੱਚ ਪਨਾਹ ਲੈਣ ਆਉਂਦੇ ਸੀ। ਭੁੱਖ ਦੇ ਸਤਾਏ ਲੋਕਾਂ ਨੂੰ ਇੱਥੇ ਲੰਗਰ ਦੀ ਸੂਰਤ ਵਿੱਚ ਤਸਕੀਨ ਮਿਲਦੀ ਸੀ ਤੇ ਇਲਮ ਦੇ دیਵਾਨੇ ਆਪਣੀ ਇਲਮੀ ਪਿਆਸ ਬੁਝਾਉਣ ਵਾਸਤੇ ਇੱਥੇ ਆਉਂਦੇ ਸਨ। ਲੇਕਿਨ ਅੱਜ ਦੀਆਂ ਖਸਤਾ ਹਾਲ ਦੀਵਾਰਾਂ ਖਾਮੋਸ਼ ਤੇ ਆਪਣੇ ਤਾਬਨਾਕ ਮਾਜ਼ੀ ਦਾ ਨੋਹਾ ਸੁਣਾ ਰਹੀਆਂ ਨੇ। ਹਰ ਪਾਸੇ ਵੀਰਾਨੀ, ਤਨਹਾਈ ਤੇ ਉਦਾਸੀ ਦਾ ਰਾਜ ਹੈ। ਇਵੇਂ ਲੱਗਦਾ ਹੈ ਜਿਵੇਂ ਵਕਤ ਦੀ ਧੂੜ ਨੇ ਦੀ ਰੌਣਕ ਖੋ ਲਈ ਹੈ ਤੇ ਹੁਣ ਸਿਰਫ ਇਹ ਗੁਜ਼ਰੇ ਜ਼ਮਾਨੇ ਦੀ ਇੱਕ ਧੁੰਦਲੀ ਜੀ ਯਾਦ ਬਣ ਕੇ ਰਹਿ ਗਿਆ ਹੈ। ਇਹਦੀਆਂ ਕੰਧਾਂ ਤੇ ਬਣੀਆਂ ਤਸਵੀਰਾਂ ਦੇ ਰੰਗ ਫਿੱਕੇ ਪੈ ਚੁੱਕੇ ਨੇ, ਬਲਕਿ ਮਿਟ ਹੀ ਚੁੱਕੇ ਨੇ। ਇਹ ਰੰਗ ਸਾਨੂੰ ਬਹੁਤ ਕੋਸ਼ਿਸ਼ ਕਰਕੇ ਇਹ ਦੱਸਣ 'ਚ ਕਾਮਯਾਬ ਹੋ ਸਕੇ ਨੇ ਕਿ ਇਹ ਇਮਾਰਤ ਜਦੋਂ ਆਪਣੀ ਸ਼ਾਨ ਸ਼ੌਕਤ ਦੇ ਦੌਰ ਵਿੱਚ ਹੋਵੇਗੀ ਤੇ ਇਹਨਾਂ ਕੰਧਾਂ ਤੇ ਬਣੀਆਂ ਹੋਈਆਂ ਤਸਵੀਰਾਂ ਵੇਖਣ ਵਾਲੇ ਦੇ ਜ਼ਿਹਨ ਤੇ ਨਕਸ਼ ਹੋ ਜਾਂਦੀਆਂ ਹੋਣਗੀਆਂ। ਕੁਰੈਸ਼ੀ ਸਾਹਿਬ ਹੁਣ ਇਸ ਇਮਾਰਤ ਦੇ ਮਰਕਜ਼ੀ ਹਾਲ ਵਿੱਚ ਮੌਜੂਦ ਨੇ। ਇਹ ਹਾਲ ਇਜਤਮਾ ਦੇ ਦੌਰਾਨ ਵੱਡੀ ਤਾਦਾਦ ਵਿੱਚ ਅਕੀਦਤਮੰਦਾਂ ਦੇ ਬੈਠਣ ਵਾਸਤੇ ਬਣਾਇਆ ਗਿਆ ਸੀ। ਹਾਏ, ਇਹ ਇੱਕ ਪਾਸੇ ਇਮਾਰਤ ਦੇ ਕਿਸੇ ਹਿੱਸੇ ਦਾ ਗੁੰਬਦ ਡਿੱਗਿਆ ਪਿਆ ਹੈ। ਇਹ ਇੱਕ ਚਬੂਤਰਾ ਜਿਹਾ ਬਣਿਆ ਹੋਇਆ ਹੈ। ਹੋ ਸਕਦਾ ਹੈ ਇੱਥੇ ਗੁਰੂ ਬਹਿ ਕੇ ਆਪਣੇ ਅਕੀਦਤਮੰਦਾਂ ਨੂੰ ਤਾਲੀਮ ਦਿੰਦੇ ਹੋਣ। ਐਸੀ ਹੁਣ ਪੌੜੀਆਂ ਚੜ੍ਹ ਕੇ ਉੱਤੇ ਆ ਗਏ ਹਾਂ। ਇਹ ਇੱਕ ਗੈਲਰੀ ਨੁਮਾ ਛੋਟਾ ਜਿਹਾ ਹਾਲ ਹੈ ਜਿਹੜਾ ਸ਼ਾਇਦ ਖਵਾਤੀਨ ਦੇ ਬਹਿਣ ਵਾਸਤੇ ਜਾਂ ਕੀਰਤਨ ਵਗੈਰਾ ਸੁਣਨ ਵਾਸਤੇ ਖਾਸ ਹੋਵੇ। ਹਾਲ ਦੇ ਨਾਲ ਜੁੜੀ ਛੱਤ ਤੋਂ ਡੇਰਾ ਭੂਮਨ ਸ਼ਾਹ ਦਾ ਨਜ਼ਾਰਾ ਹੋਰ ਵੀ ਦਿਲਕਸ਼ ਦਿਖਾਈ ਦੇ ਰਿਹਾ ਹੈ। ਆਖਿਆ ਜਾਂਦਾ ਹੈ ਕਿ ਇਸ ਇਮਾਰਤ ਦੇ ਅੰਦਰ ਇੱਕ ਸੁਰੰਗਨੁਮਾ ਰਾਹ ਵੀ ਸੀ ਜਿਹੜਾ ਨਜ਼ਦੀਕ ਹੀ ਇੱਕ ਤਲਾਬ ਤੱਕ ਜਾਂਦਾ ਸੀ। ਉਸ ਸੁਰੰਗ ਦੇ ਰਾਹੀਂ ਬਾਪਰਦਾ ਔਰਤਾਂ ਤਲਾਬ ਤੇ ਜਾ ਕੇ ਇਸ਼ਨਾਨ ਕਰਦੀਆਂ ਸਨ। ਕੁਰੈਸ਼ੀ ਤੇ ਸ਼ਨਾਵਰ ਹੁਣ ਇਨ੍ਹਾਂ ਰਾਵਾਂ ਤੋਂ ਲੰਘਦਿਆਂ ਹੈ ਸ਼ਾਇਦ ਮਾਜ਼ੀ ਦੀ ਝਲਕ ਆਪਣੇ ਜ਼ਿਹਨ ਵਿੱਚ ਮਹਿਸੂਸ ਕਰ ਰਹੇ ਨੇ। ਇਮਾਰਤ ਦੇ ਇੱਕ ਪਾਸੇ ਉਸ ਦੌਰ ਦੇ ਤਾਮੀਰ ਕਰਦਾ ਚੰਦ ਮੰਦਰਾਂ ਦੇ ਆਸਾਰ ਨੇ ਜਿਹੜੇ ਹੁਣ ਬਸ ਖੰਡਰ ਦੀ ਸੂਰਤ ਬਾਕੀ ਰਹਿ ਗਏ ਨੇ। ਦੋਸਤੋ, ਯਕੀਨਨ ਡੇਰਾ ਭੂਮਨ ਸ਼ਾਹ ਇੱਕ ਐਸਾ ਤਾਰੀਖੀ ਵਿਰਸਾ ਹੈ ਜਿਹੜਾ ਨਾ ਸਿਰਫ ਆਪਣੇ ਸ਼ਾਨਦਾਰ ਤਰਜ਼ ਤਾਮੀਰ ਤੋਂ ਮੁਤਾਸਰ ਕਰਦਾ ਹੈ ਬਲਕਿ ਇਹਦੇ ਅੰਦਰ ਇੱਕ ਗਹਿਰੀ ਤਾਰੀਖ ਵੀ ਛੁਪੀ ਹੋਈ ਹੈ। ਇਹ ਮੁਕਾਮ ਸਾਡੇ ਖਿੱਤੇ ਬਿਲਖਸੂਸ ਦੀਪਾਲਪੁਰ ਦੀ ਤਾਰੀਖੀ ਅਹਿਮੀਅਤ ਨੂੰ ਉਜਾਗਰ ਕਰਦਾ ਹੈ। ਇਹਦੀਆਂ ਪੁਰਾਣੀਆਂ ਕੰਧਾਂ, ਇਹਦਾ ਨਵੇਕਲਾ ਫਨੇ ਤਾਮੀਰ ਸਾਨੂੰ ਮਾਜ਼ੀ ਦੀ ਅਜ਼ਮਤਾਂ ਦੀ ਯਾਦ ਕਰਾਉਂਦਾ ਹੈ। ਅਸੀਂ ਜਦੋਂ ਵੀ ਇਦਾਂ ਦੀਆਂ ਤਾਰੀਖੀ ਤੇ ਖਸਤਾ ਹਾਲ ਇਮਾਰਤਾਂ ਨੂੰ ਵੇਖਨੇ ਹਾਂ ਤੇ ਇੱਕ ਖਿਆਲ ਫੌਰੀ ਤੌਰ ਤੇ ਆਉਂਦਾ ਹੈ ਕਿ ਇਦਾਂ ਦੇ ਤਾਰੀਖੀ ਮਕਾਮਾਤ ਦੀ ਅਸਲ ਅਹਿਮੀਅਤ ਨੂੰ ਬਰਕਰਾਰ ਰੱਖਣ ਵਾਸਤੇ ਇਹਨਾਂ ਦੀ ਤਾਮੀਰ ਤੇ ਮੁਰੰਮਤ ਫੌਰੀ ਹੋਣੀ ਚਾਹੀਦੀ ਹੈ। ਇਦਾਂ ਇਸ ਡੇਰੇ ਭੂਮਨ ਸ਼ਾਹ ਦੀ ਤਾਮੀਰ और ਮੁਰੰਮਤ ਤੇ ਤਵੱਜੋ ਦਿੱਤੀ ਜਾਏ ਤੇ ਇਹਨੂੰ ਤਾਰੀਖੀ ਯਾਦਗਾਰ ਦੇ ਤੌਰ ਤੇ ਮਹਿਫੂਜ਼ ਰੱਖਿਆ ਜਾ ਸਕਦਾ ਹੈ ਜਿਹੜਾ ਮਜ਼ਹਬੀ ਸਿਆਹਤ ਦਾ ਇੱਕ ਅਹਿਮ ਮਰਕਜ਼ ਬਣ ਸਕਦਾ ਹੈ। ਇਹਦੇ ਤੋਂ ਨਾ ਸਿਰਫ ਮੁਕਾਮੀ ਮਈਸ਼ਤ ਨੂੰ ਫਰੋਗ ਮਿਲੇਗਾ ਬਲਕਿ ਇੱਥੇ ਮੁਖਤਲਿਫ ਸਕਾਫਤਾਂ ਦੇ ਲੋਕਾਂ ਨੂੰ ਇੱਕ ਦੂਸਰੇ ਦੇ ਲਾਗੇ ਆਉਣ ਦਾ ਮੌਕਾ ਵੀ ਮਿਲੇਗਾ। ਇਹ ਸਾਡੀ ਜ਼ਿੰਮੇਵਾਰੀ ਹੈ ਕਿ ਅਸੀਂ ਇਸ ਤਾਰੀਖੀ ਵਿਰਸੇ ਦੀ ਹਿਫਾਜ਼ਤ ਕਰੀਏ ਤੇ ਇੱਥੇ ਜਿਹੜੇ ਲੋਕ ਦੂਰ ਦਰਾਜ਼ ਤੋਂ ਸਿਆਹਤ ਕਰਨ ਆਉਂਦੇ ਨੇ ਉਹਨਾਂ ਵਾਸਤੇ ਇਹਨੂੰ ਇੱਕ ਕਾਬਿਲ ਦੀਦ ਮੁਕਾਮ ਬਣਾਈਏ। ਲਓ ਜੀ, ਕੁਰੈਸ਼ੀ ਸਾਹਿਬ ਤੇ ਅਮਰੂਦ ਖਰੀਦ ਰਹੇ ਨੇ। ਸਬਜ਼ ਤੇ ਤਾਜ਼ਾ ਅਮਰੂਦ ਅਗਰ ਲੂਣ ਛਿੜਕ ਕੇ ਖਾਦੇ ਜਾਣ ਤੇ ਇਹਨਾਂ ਦਾ ਜ਼ਾਇਕਾ ਬਾ ਕਮਾਲ ਹੁੰਦਾ ਹੈ। ਕਈ ਲੋਕ ਤੇ ਅਮਰੂਦ ਕੱਟ ਕੇ ਉੱਤੇ ਨਿੰਬੂ ਵੀ ਨਿਚੋੜਦੇ ਨੇ। ਸਫੇਦ ਤੇ ਕਾਲਾ ਨਮਕ ਪਤਾ ਨਹੀਂ ਹੋਰ ਕੀ ਕੁਛ ਪਾਉਂਦੇ ਨੇ। ਅਲਬੱਤਾ ਇਹ ਫਲ ਹੈ ਬਹੁਤ ਲਜ਼ੀਜ਼। ਕਿਉਂਕਿ ਇਸ ਇਲਾਕੇ ਵਿੱਚ ਅਮਰੂਦਾਂ ਦੇ ਬਾਗ ਨੇ ਇਸ ਵਾਸਤੇ ਇੱਥੇ ਤਾਜ਼ਾ ਅਮਰੂਦ ਮਿਲ ਜਾਂਦੇ ਨੇ। ਹੁਣ ਸਾਡੀ ਟੀਮ ਭੂਮਨ ਸ਼ਾਹ ਡੇਰੇ ਤੋਂ ਰਵਾਨਾ ਹੋ ਰਹੀ ਹੈ। ਜਨਾਵਰ ਤੇ ਕੁਰੈਸ਼ੀ ਸਾਹਿਬ ਦੀਆਂ ਸ਼ਕਲਾਂ ਨੂੰ ਵੇਖ ਕੇ ਅੰਦਾਜ਼ਾ ਹੋ ਰਿਹਾ ਹੈ ਕਿ ਅੱਜ ਤੇ ਇਹਨਾਂ ਨੇ ਨਾਸ਼ਤਾ ਵੀ ਨਹੀਂ ਕੀਤਾ। ਸ਼ਾਮ ਦਾ ਵੇਲਾ ਹੋ ਰਿਹਾ ਹੈ।
ਸਾਡੀ ਗੱਡੀ ਮੁਖਤਲਿਫ ਰਾਹਾਂ ਤੋਂ ਹੁੰਦੀ ਹੋਈ ਲਾਹੌਰ ਵੱਲੇ ਸਫ਼ਰ ਕਰ ਰਹੀ ਹੈ। ਲਓ ਜੀ, ਸੜਕ ਕੰਢੇ ਇੱਕ ਹੋਟਲ ਦੇ ਬਾਹਰ ਗੱਡੀ ਨੂੰ ਰੋਕ ਦਿੱਤਾ ਗਿਆ। ਹੋਟਲ ਹੈ ਤੇ ਜ਼ਰਾ ਦੇਸੀ ਤਰਜ਼ ਦਾ। ਅੱਜ ਕੱਲ ਸੜਕਾਂ ਦੇ ਕੰਢੇ ਤੇ ਇਹੋ ਜਿਹੇ ਹੋਟਲ ਖਾਸ ਤੌਰ ਤੇ ਨਜ਼ਰ ਆਉਂਦੇ ਨੇ, ਜਿੱਥੇ ਬਹਿਣ ਵਾਸਤੇ ਤਖਤਨੁਮਾ ਜਗ੍ਹਾ, ਲਾਲ ਰੰਗ ਦੇ ਕਲੀਨ ਵਿਛੇ ਹੋਏ ਤੇ ਗਾਉ ਤਕੀਏ ਲੱਗੇ ਹੋਏ, ਜਿੱਥੇ ਮੁਸਾਫਰ ਜੁੱਤੀਆਂ ਲਾ ਕੇ ਆਸਾਨੀ ਨਾਲ ਬਹਿ ਸਕਦੇ ਨੇ ਤੇ ਆਰਡਰ ਦੇ ਕੇ ਖਾਣਾ ਆਉਣ ਤੱਕ ਜ਼ਰਾ ਕੰਡ ਵੀ ਸਿੱਧੀ ਕਰ ਲੈਂਦੇ ਨੇ। ਲੇਕਿਨ ਸ਼ਨਾਵਰ ਯਾਰ ਛਾਲ ਮਾਰ ਕੇ ਐਵੇਂ ਬੈਠਾ ਜਿਵੇਂ ਕਿਸੇ ਘੋੜੇ ਚੜ ਗਿਆ ਹੋਵੇ। ਕੁਰੈਸ਼ੀ ਸਾਹਿਬ ਬੜੀ ਮਹਾਰਤ ਨਾਲ ਖਾਣੇ ਦਾ ਆਰਡਰ ਦੇ ਰਹੇ ਨੇ। अच्छा, और दाल चने, दाल माश है। ਆਹਾ, ਚਨੇ ਦੀ ਦਾਲ, ਸਲਾਦ ਤੇ ਰਾਇਤਾ ਟੀਮ ਮੈਂਬਰਸ ਦੇ ਅੱਗੇ ਆ ਗਿਆ। ਮੈਨੂੰ ਯਾਦ ਹੈ ਕੁਰੈਸ਼ੀ ਸਾਹਿਬ ਨੇ ਇਸੇ ਦੌਰਾਨ ਮੈਨੂੰ ਫੋਨ ਕਰਕੇ ਜ਼ਰਾ ਐਵੇਂ ਛੇੜਖਾਨੇ ਦੀ ਕੋਸ਼ਿਸ਼ ਕੀਤੀ ਸੀ ਕਿ ਅਸੀਂ ਦੇਸੀ ਮੁਰਗੀ ਦੀ ਕੜਾਈ ਖਾਣ ਲੱਗੇ ਹਾਂ, ਅਗਰ ਹੋ ਸਕੇ ਤੇ ਆ ਜਾਓ। ਮੈਂ ਇੱਕ ਵਾਰੀ ਤੇ ਤਲਮਲਾਇਆ ਕਿ ਕੁਰੈਸ਼ੀ ਸਾਹਿਬ ਹਮੇਸ਼ਾ ਮੈਨੂੰ ਉਦੋਂ ਦਾਵਤ ਦਿੰਦੇ ਨੇ ਜਦੋਂ ਮੈਂ ਪਹੁੰਚ ਨਹੀਂ ਸਕਦਾ, ਲੇਕਿਨ ਮੈਨੂੰ ਯਕੀਨ ਸੀ ਕਿ ਕੁਰੈਸ਼ੀ, ਸ਼ਨਾਵਰ ਤੇ ਦੇਸੀ ਕੁਕੜੀ, ਯਾਰ ਦੇਸੀ ਕੁਕੜੀ ਦਾ ਭਲਾ ਇਹਨਾਂ ਦੋਵਾਂ ਨਾਲ ਕੀ ਤਲਕ। ਖੈਰ ਹੁਣ ਦੇਖ ਕੇ ਪਤਾ ਚੱਲਿਆ ਕਿ ਦੇਸੀ ਮੁਰਗੀ ਦੀ ਕੜਾਈ ਦੀ ਬਜਾਏ ਹਸਬੇ ਮਾਮੂਲ ਛੋਲਿਆਂ ਦੀ ਦਾਲ ਖਾ ਰਹੇ ਨੇ। ਲੇਕਿਨ ਯਾਰ ਇਹ ਛੋਲਿਆਂ ਦੀ ਦਾਲ ਵੀ ਕੋਈ ਆਮ ਨਹੀਂ, ਬਲਕਿ ਦੇਸੀ ਘਿਓ ਤੇ ਮੱਖਣ ਨਾਲ ਤਿਆਰ ਕੀਤੀ ਹੋਈ ਮੱਖਣੀ ਦਾਲ। ਇਹ ਕੋਈ ਏਡੀ ਸਸਤੀ ਵੀ ਨਹੀਂ ਹੁੰਦੀ, ਬਲਕਿ ਚੰਗੀ ਤਰ੍ਹਾਂ ਬਣਾ ਕੇ ਤਿਆਰ ਕੀਤੀ ਜਾਏ ਤੇ ਇਹਦਾ ਰੇਟ ਵੀ ਕੜਾਈ ਦੇ ਬਰਾਬਰ ਹੀ ਜਾ ਪੈਂਦਾ ਹੈ। ਲਓ ਜੀ, ਟੀਮ ਮੈਂਬਰਸ ਨੇ ਖਾਣੇ ਦਾ ਲੁਤਫ ਲੈਣਾ ਸ਼ੁਰੂ ਕਰ ਦਿੱਤਾ ਤੇ ਸ਼ਨਾਵਰ ਨਿੱਕੇ ਨਿੱਕੇ ਨਵਾਲੇ ਲੈ ਰਿਹਾ ਹੈ। ਵੈਸੇ ਮੈਂ ਵੇਖਿਆ ਦੀ ਖਾਣ ਦੀ ਟੈਕਨੀਕ ਇਹੋ ਹੀ ਹੈ, ਸ਼ੁਰੂ ਨਿੱਕੇ ਨਿੱਕੇ ਨਵਾਲਿਆਂ ਤੋਂ ਹੁੰਦਾ ਹੈ ਤੇ ਬਸ ਜਦੋਂ ਗਰਮ ਹੋ ਜਾਏ ਤੇ ਫਿਰ ਪਤਾ ਨਹੀਂ ਲੱਗਦਾ ਕਿ ਨਵਾਲਾ ਨਿੱਕਾ ਇੱਕ ਵੱਡਾ। ਲਓ ਜੀ, ਲੱਗਦਾ ਹੈ ਕਿ ਸਾਡੀ ਟੀਮ ਨੂੰ ਮੱਖਣੀ ਦਾਲ ਦਾ ਜ਼ਾਇਕਾ ਬਹੁਤ ਪਸੰਦ ਆਇਆ ਹੈ। मज़े की बहुत मज़े। टेस्ट अच्छा है, टेस्ट अच्छा है। सर्विस भी क्विक है। आप भी सीखें इस तरह की बनानी ना, काम आएगी आपको ऐसी दालें बनानी। ਸ਼ਨਾਵਰ ਨੇ ਕੁਰੈਸ਼ੀ ਸਾਹਿਬ ਦੀ ਗੱਲ ਤੇ ਕੋਈ ਖਾਸ ਧਿਆਨ ਨਹੀਂ ਕੀਤਾ। ਹੋ ਸਕਦਾ ਹੈ ਵੈਸੇ ਇਹਨੂੰ ਦਾਲ ਪਕਾਣੀ ਆਂਦੀ ਹੋਵੇ, ਲੇਕਿਨ ਉਹਨੇ ਇਸ ਵਾਸਤੇ ਮੰਨਣ ਤੋਂ ਇਨਕਾਰ ਕਰ ਦਿੱਤਾ ਕਿ ਕਿਤੇ ਇਹ ਵੀ ਕੰਮ ਗੜ ਨਾ ਪੈ ਜਾਏ। ਦਫ਼ਤਰ 'ਚ ਜਦੋਂ ਵੇਲੇ ਹੁਣ ਕਹਿਣ ਚੱਲ ਬਈ ਮੱਖਣੀ ਦਾਲ ਪਕਾ ਲੈ। ਲਓ ਸੱਜਣੋ, ਇਹਨਾਂ ਦਾ ਖਾਣਾ ਮੁੱਕ ਗਿਆ ਤੇ ਸਾਡੀ ਵੀਡੀਓ ਵੀ ਮੁੱਕ ਗਈ। ਉਮੀਦ ਹੈ ਕਿ ਤੁਹਾਨੂੰ ਅੱਜ ਦੀ ਸਾਡੀ ਵੀਡੀਓ ਪਸੰਦ ਆਈ ਹੋਵੇਗੀ। ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਵਿੱਚ ਜ਼ਰੂਰ ਕਰਿਆ ਜੇ। ਯਕੀਨ ਕਰਿਓ ਤੁਹਾਡੇ ਕਮੈਂਟ ਸਾਡੇ ਵਾਸਤੇ ਬੜੇ ਕੀਮਤੀ ਨੇ ਤੇ ਸਾਨੂੰ ਇਹ ਵੀ ਦੱਸਿਓ ਤੁਸੀਂ ਕਿਸ ਮੁਕਾਮ ਦੀ ਸੈਰ ਕਰਨਾ ਚਾਹੁੰਦੇ ਹੋ। ਅਸੀਂ ਤੁਹਾਨੂੰ ਉਸ ਜਗ੍ਹਾ ਦੀ ਵੀਡੀਓ ਬਣਾ ਕੇ ਤੁਹਾਡੀ ਖਿਦਮਤ ਵਿੱਚ ਪੇਸ਼ ਕਰਾਂਗੇ। ਆਪਣਾ ਬਹੁਤ ਸਾਰਾ ਖਿਆਲ ਰੱਖਿਓ। ਰੱਬ ਰਾਖਾ।